जिस तू राखे तिस दुख ना थिया, दुख ना थिया। जिन्ना ने हो तू जाने लगा
साहिब मेरा एक को है, एक को है भाई एक को है, जिन्ना ने हो दूजाने लगा, हसम छोड़ हसम छोड़ दूजे लगे डूबे से, जिन्ना ने हो दूजाने लगा, दूजा नहीं और को साहिब मेरा एक को है, दोए दोए लोचन पेखा, दोए दोए लोचन पेखा, साहिब मेरा एक को है, दोए दोए लोचन पेखा, लोचन अखा दो ने भाई गुरदास जी दी ए एग्जांपल सांझी कीती सी, अखा दो ने पर मेरे मालिक ने जिन्ने अखा दो दितियां ने ना उन्हें एक नियम भी बनाया, जे दो अखां दे सामने दो किताबां रख लईए, एक ऐसा अख दे सामने एक ऐसा अख दे सामने, ते सोचिए इको समय विच दो किताबां पढ़ियां जा सकदियां ने, ऐसा अख ने आ पढ़नी है, ऐसा अख ने आ पढ़नी है, असंभव है, नमकन अखां दो ने दो अखां नूं इक्को ही दिसेगा, जदों दो दो दिसन लग पैण ना, मैं कई बार करदा फिर डॉक्टर कोल जाईदा है, कोई नुक्स पै गए, कोई बीमारी अपना प्रभाव लै आएगी, डॉक्टर साहब मेरिया अखा कोई रोग है, मैनू हुण दो दो दिसदे ने, दो दो दिसदे ने, साडी आम रोजाना जीवन दी एक एग्जाम्पल, ते कदी डॉक्टर ने अगों ये जवाब दिता भलिया क्यों परेशान नहीं होना, अखा भी तो दो ने, डॉक्टर कदी ये जवाब नहीं दिता जी, भला डॉक्टर भी ये जवाब दे दे आखे क्यों परेशान होना, जी दो दो दिसदे ने अखा भी तो दो ने, दो अखा ने दो ही देखने ने, ठीक है भाई गुरदास जी ने इस गल नूं स्पष्ट कीता कि दोए दोए अखी आखियां ने एक दर्शन दिसे, देखने विच एक ही होना चाहिए, जे दो अखां नू दो दिसन लग पैण अखां नू तां समझो रोगी है। अगली एग्जाम्पल सी कन भी दो ने, अखां दी तां चलो डायरेक्शन एक पासे है ना, ਕੰਨਾਂ ਦੀ ਤਾਂ ਵੱਖ ਵੱਖ ਹੈ, ਇੱਕ ਕੰਨ ਇੱਧਰ ਲੱਗਾ ਹੋਇਆ ਇੱਕ ਕੰਨ ਇੱਧਰ ਲੱਗਾ ਹੋਇਆ, ਪਰ ਜੇ ਭਲਾ ਦੋਵਾਂ
कन्ना दे सामने एक एक आदमी खड़ा हो जाए ते आके मेरी गल सुन, वो आके मेरी गल सुन, कि दोनों कन्न दोवां दीयां गल्लां सुन सकणगे। एक दी गल सुनणगे, दूजे नूं आखणगे लैणा ठहर जा मैं इहदी गल सुन लां। पैसल ने भी होकर रखी, कह लगे दोए दोए अखी देखियां ने, आखियां ने एक दर्शन दिसे, दोए दोए कान सुनी दे एक शब्द सहसे। यो गल गुरु ने बाणी में आख दी, कह लगे देखिया पर मैनू एक तो बिना दूजा नहीं दिसिया। दोए दोए लोचन पेखा, हाँ हर बिन अवर न देखा, जिहड़ी भाई गुरदास ने एग्जाम्पल दे के समझाई। श्री गुरु ग्रंथ साहिब की बाणी ने एग्जाम्पल दे के समझाई सच्चाई सी। गुरु ने इसे लिए सिख नु क्योंकि सच्चाई नाल जोड़ना सी इसलिए एक लफज कह दिते, गुर कहे सब एको एको, एको है भाई एको है, गुर कहे सब एको एको, अवर न कोई होएगा जियो। आ लफ़्ज़ होएगा है, ये नहीं कि होनी एक है जां पहले ही एक सी, अगर भी कोई दूजा नहीं होएगा, अवर ना कोई होएगा जियो। फिर इसका मतलब इस सच नालों टुट के मनुख दुखी हो रहा है। हमने तो कई जिन्होंने हो दूजाने लगा, दूजाने का मतलब कि दूजे, जे कोई दूजा है तो उनके नाल लगेगा। ते गुरु कहने दूजा हो ही नहीं, अवर ना कोई होएगा जी, दूजा है ही कोई। मनुख ने अपने क्याफिया ते अपनी सोच नाल दूजा क्रिएट कर लिया। लो इथों दुखांत पैदा होया। जिन्ना ने हो दूजाने लगा, झूर मरे वो हमेशा झुरदे झुरदे ही जीवन विच मर जाणगे, उन्हां दे पल्ले कुछ नहीं पैना। फैसला मेरा नहीं, कुर्बानी दा। कहन लगे जिन्ना ने हो दूजाने लगा, झूर मरे से वाडिया, टुटे हुए, वाडिये दा मतलब टुटे हुए, कटे हुए। वाढ़ी करने की कट दे मसल को कट दे, जड़े कटे गए एक नाल, टुट गया एक नाल। एक बार डांस की थी एग्जाम्पल बजो, गुरबाणी की तुक सी
ਧਨਸ਼ਾਲੀ ਕੋਈ ਕਿਸੇ ਦਾ ਨਾਂ ਨਹੀਂ ਸੀ ਖਰਾਬ ਤੋਂ ਨਾਂ ਪੈ ਗਿਆ ਸੀ ਭੁੱਲ ਤੋਂ ਇੱਕ ਗਲਤੀ ਤੋਂ ਇੱਕ ਗੁਸਤਾਖੀ ਤੋਂ ਨਾਂ ਪੈ ਗਿਆ ਸੀ ਧਨਸ਼ਾਲੀ ਕੋਈ ਨਾਂ ਨਹੀਂ ਸੀ ਨਾਂ ਤਾਂ ਉਹਦਾ ਕ੍ਰਿਸ਼ਨ ਸੀ ਦਰੁਪਦ ਰਾਜੇ ਦੀ ਲੜਕੀ ਹੋਣ ਕਰਕੇ ਉਹਨੂੰ ਦਰੁਪਦੀ ਵੀ ਆਖਣ ਲੱਗ ਪਏ ਕਿਉਂਕਿ ਇਹਦੀ ਉਤਪਤੀ ਜਿਹੜੀ ਹੈ ਜਨਮ ਜਿਹੜਾ ਹੈ ਉਹ ਰਾਜੇ ਦਰੁਪਦ ਦੇ ਘਰ ਹੋਇਆ ਸੀ ਇਸ ਲਈ ਉਸਨੂੰ ਦਰੁਪਦੀ ਆਖਣ ਲੱਗ ਪਏ ਪਰ ਉਸਦਾ ਨਾਮ ਕ੍ਰਿਸ਼ਨ ਸੀ ਦਰੁਪਦੀ ਆਖਣ ਲੱਗ ਪਏ ਦਰੁਪਦੀ ਤੋਂ ਪੰਚਾਲੀ ਕਿਵੇਂ ਬਣ ਗਿਆ ਲਓ ਐਨੀ ਗੱਲ ਮੈਂ ਅੱਗੇ ਐਗਜ਼ਾਮਪਲ ਦੀ ਸੀ ਕਿ ਦਰੋਣਾ ਚਾਰਨਾ ਸਮਝਣਾ ਹੈ ਇਸ ਸ਼ਬਦ ਦੇ ਕੰਸੈਪਟ ਨੂੰ ਜਿਹੜਾ ਅੱਜ ਵੀ ਅਸੀਂ ਭੁੱਲ ਰਹੇ ਹਾਂ ਹੋਇਆ ਕਿ ਰਾਜੇ ਨੇ ਕ੍ਰਿਸ਼ਨਾ ਦਾ ਵਿਆਹ ਕਰਨਾ ਸੀ ਮੈਂ ਇਤਿਹਾਸਕ ਵਿਸਥਾਰ ਵਿੱਚ ਤੁਸੀਂ ਇਸ ਸਾਖੀ ਇਤਿਹਾਸ ਕਈ ਵਾਰ ਸੁਣੇ ਉਸ ਵਕਤ ਦੇ ਵੱਖ ਵੱਖ ਵਸੀਲੇ ਸਨ ਵਿਆਹਾਂ ਦੇ ਸਵੰਬਰ ਵੀ ਇੱਕ ਵਿਆਹ ਦਾ ਵਸੀਲਾ ਸੀ ਸਵੰਬਰ ਰਚਿਆ ਉਹਦੇ ਵਿੱਚ ਕੋਈ ਸ਼ਰਤ ਰੱਖੀ ਜਾਂਦੀ ਉਹ ਸ਼ਰਤ ਰੱਖੀ ਕਿ ਥੱਲੇ ਦੇਖ ਕੇ ਮੱਛੀ ਦੀ ਅੱਖ ਵਿੱਚ ਕੋਈ ਤੀਰ ਲਾਵੇ ਇੰਨਾ ਜ਼ਿਆਦਾ ਸਿਆਣਾ ਕੋਈ ਸ਼ਿਸ਼ਤ ਕਰ ਬੰਨਣ ਵਾਲਾ ਕੋਈ ਨਿਸ਼ਾਨਾ ਲਾਉਣ ਵਾਲਾ ਤੀਰ ਅੰਦਾਜ਼ ਹੋਵੇ ਰਾਜੇ ਮਹਾਰਾਜੇ ਚੰਗੇ ਵੀਰ ਯੋਧੇ ਇਕੱਠੇ ਆਏ ਉਹਨਾਂ ਵਿੱਚ ਪਾਂਡੂ ਵੀ ਗਏ ਅਰਜਨ ਕਿਉਂਕਿ ਤੀਰਅੰਦਾਜ਼ ਸੀ ਚਲੋ ਮੈਂ ਵਿਸਥਾਰ ਵਿੱਚ ਨਾ ਜਾਵਾਂ ਹੋਰ ਕੋਈ ਉਹ ਸ਼ਰਤ ਪੂਰੀ ਨਾ ਕਰ ਸਕਿਆ ਅਰਜਨ ਨੇ ਉਹ ਸ਼ਿਸ਼ਤ ਪੂਰੀ ਕੀਤੀ ਉਹ ਸ਼ਰਤ ਪੂਰੀ ਕੀਤੀ ਅਤੇ ਉਸ ਕ੍ਰਿਸ਼ਨਾ ਦਰੁਪਦੀ ਨੂੰ ਵਿਆਹ ਲਿਆ ਹੁਣ ਦਰੁਪਦ ਰਾਜੇ ਨੇ ਕ੍ਰਿਸ਼ਨਾ ਨੂੰ ਆਪਣੀ ਬੱਚੀ ਨੂੰ ਵਿਆਹਿਆ ਅਰਜਨ ਨਾਲ ਇੱਥੇ ਰੁਕਣਾ ਅਰਜਨ ਨਾਲ ਵਿਆਹਿਆ ਨਾ ਚਾਰ ਭਰਾ ਤਾਂ ਉਹਦੇ ਨਾਲ ਆਏ ਸਨ ਜਦੋਂ ਏਡਾ ਵੱਡਾ ਕੋਈ ਕਾਜ ਹੋਵੇ ਉਸ ਨੂੰ ਵੇਖਣ ਵਾਲੇ ਦਰਸ਼ਕ ਹੀ ਕਈ ਇਕੱਠੇ ਹੋ ਜਾਂਦੇ ਨੇ ਉਹ ਤੇ ਭਰਾ ਸਨ ਵੀ ਦੇਖੀਏ ਅੱਜ ਅਰਜਨ ਦੇ ਤੀਰਅੰਦਾਜ਼ੀ ਦਾ ਕ੍ਰਿਸ਼ਮਾ ਸਵੰਬਰ ਜਿੱਤ ਲਿਆ ਦਰੁਪਦ ਨੇ ਆਪਣੀ ਬੱਚੀ ਨੂੰ ਅਰਜਨ ਨਾਲ ਵਿਆਹਿਆ ਕੋਈ ਪਿਤਾ ਕਦੀ ਦੋ ਚੋਂ ਪੰਜਾਂ ਨਾਲ ਨਹੀਂ ਵਿਆਹੁੰਦਾ ਦੱਸੋ ਐਸਾ ਕੋਈ ਹੈ ਤਾਂ ਨਹੀਂ ਉਹਨੇ ਵੀ ਪੰਜਾਂ ਨਾਲ ਨਹੀਂ ਵਿਆਹਿਆ ਕੇਵਲ ਅਰਜਨ ਦਾ ਸਵੰਬਰ ਵੀ ਕੇਵਲ ਅਰਜਨ ਨੇ ਜਿੱਤਿਆ ਹੋਇਆ ਕਿ ਕਹਿੰਦੇ ਨੇ ਮੈਂ ਇਤਿਹਾਸ ਵਿਸਥਾਰ ਵਿੱਚ ਨਾ ਜਦੋਂ ਜਿੱਤ ਕੇ ਲੈ ਕੇ ਕ੍ਰਿਸ਼ਨਾ ਨੂੰ ਦਰੁਪਦੀ ਨੂੰ ਆ ਰਹੇ ਸਨ ਤੇ ਰਾਤ ਪੈ ਗਈ ਆ ਕੇ ਘਰ ਦਾ ਦਰਵਾਜ਼ਾ ਖੜਕਾਇਆ ਮਾਂ ਕੁੰਤੀ ਸੁੱਤੀ ਪਈ ਸੀ ਆਵਾਜ਼ ਦਰਵਾਜ਼ੇ ਖੜਕਣ ਦੀ ਆਈ ਤੇ ਆਖਿਆ ਕੌਣ ਹੈ ਅੱਗੋਂ ਅਰਜਨ ਬੋਲਿਆ ਵੇਖ ਮਾਂ ਦਰਵਾਜ਼ਾ ਖੋਲ ਮੈਂ ਕੀ ਲੈ ਕੇ ਆਇਆ ਹੁੰਦਾ ਮੈਂ ਪੁੱਤ ਸੀ ਮੈਂ ਤੇਰੀ ਨੂੰ ਲੈ ਕੇ ਆਇਆ ਵੇਖ ਮਾਂ ਦਰਵਾਜ਼ਾ ਖੋਲ ਮੈਂ ਕੀ ਲੈ ਕੇ ਆਇਆ ਤੇ ਮਾਂ ਨੇ ਸੁੱਤੀ ਪਈ ਨੇ ਸੁਭਾਵਕ ਕੀ ਆਖ ਦਿੱਤਾ ਮਾਂ ਨੇ ਵੀ ਦਰਵਾਜ਼ਾ ਤਾਂ ਖੋਲ ਲਓ ਖੋਲ ਦਿੰਦੀ ਹਾਂ ਪਰ ਮੇਰੇ ਕੋਲ ਹੁਣ ਜ਼ਿਆਦਾ ਨੀਂਦ ਆਈ ਮੈਂ ਨੀਂਦ ਵਿੱਚ ਹਾਂ ਤੁਸੀਂ ਜੋ ਕੁਝ ਲਿਆਏ ਉਹ ਵੰਡ ਲਓ ਪੰਜੇ ਵੰਡ ਲਓ ਹੁਣ ਮਾਂ ਦੇ ਉਹ ਸੁੱਤੀ ਦੇ ਲਫ਼ਜ਼ ਪੂਰੇ ਕਰ ਕੀਤੇ ਜਾ ਰਹੇ ਨੇ ਜਾਗਦੇ ਬਾਪ ਦੇ ਨਹੀਂ ਹੁਣ ਦੇਖਣਾ ਅਗਿਆਨਤਾ ਸੁੱਤਾਪਣ ਕੀ ਹੈ ਅਗਿਆਨਤਾ ਜਿਹੜਾ ਮਨੁੱਖ ਅਗਿਆਨਤਾ ਨੂੰ ਪੂਜੇਗਾ ਅਗਿਆਨਤਾ ਦਾ ਹੁਕਮ ਮੰਨੇਗਾ ਅਗਿਆਨਤਾ ਦਾ ਗੁਲਾਮ ਹੋਵੇਗਾ ਇਹੋ ਕੁਝ ਹੋਵੇਗਾ ਦੁਖਾਂਤ ਪੈਦਾ ਹੋ ਗਿਆ ਜਾਗ ਦੇ ਪਿਤਾ ਨੇ ਬਿਲਕੁਲ ਨਹੀਂ ਵਿਆਹਿਆ ਪੰਜਾਂ ਨਾਲ ਸੁੱਤੀ ਮਾਂ ਨੇ ਕਹਿ ਦਿੱਤਾ
ਗੱਲ ਤੇ ਮੰਨਣੀ ਚਾਹੀਦੀ ਸੀ ਜਿਹੜਾ ਜਾਗਦਾ ਹੈ ਉਹਦੀ ਨਾ ਮੰਨੀ ਅਗਿਆਨਤਾ ਅੱਗੇ ਸਿਰ ਝੁਕਾ ਦਿੱਤਾ ਨੀਂਦ ਅੱਗੇ ਸਿਰ ਝੁਕਾ ਦਿੱਤਾ ਜਿਹੜੇ ਵੀ ਲੋਕ ਅਗਿਆਨਤਾ ਅੱਗੇ ਸਿਰ ਝੁਕਾਉਂਦੇ ਨੇ ਹਸ਼ਰ ਇਹੋ ਹੁੰਦਾ ਹੈ ਬਸ ਗੁਰੂ ਨੇ ਇਸੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਕੇਵਲ ਗਿਆਨ ਦਾ ਖਜ਼ਾਨਾ ਸਾਨੂੰ ਬਖਸ਼ਿਆ ਤਾਂ ਕਿ ਤੁਸੀਂ ਅਗਿਆਨਤਾ ਅੱਗੇ ਸਿਰ ਨਾ ਝੁਕਾਓ ਹੈ ਕਿਹੜੀ ਅਜੀਬ ਗੱਲ ਹੈ ਸਿੱਖ ਗਿਆਨ ਅੱਗੇ ਸਿਰ ਝੁਕਾ ਰਿਹਾ ਪਰ ਮੰਨਦਾ ਅਗਿਆਨਤਾ ਨੂੰ ਫਿਰ ਰਿਹਾ ਹੈ ਅਗਿਆਨਤਾ ਵਿੱਚ ਸਿਰ ਝੁਕਾ ਰਿਹਾ ਗਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਮਸਕਾਰ ਕਰਨ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਗਿਆਨ ਹੈ ਤੇ ਜਿਹੜਾ ਕਹਿੰਦਾ ਵੀ ਇਹ ਹੋਏ ਜਹਾਂ ਗਿਆਨ ਤੇ ਧਰਮ ਹੈ ਇਉਂ ਪੰਚਾਲੀ ਬਣੀ ਨਹੀਂ ਤਾਂ ਉਹ ਪੰਚਾਲੀ ਨਹੀਂ ਸੀ ਜਿਹੜਾ ਵੀ ਮਨੁੱਖ ਗਿਆਨ ਅੱਗੇ ਸਿਰ ਝੁਕਾ ਕੇ ਫਿਰ ਅਗਿਆਨਤਾ ਵਿੱਚ ਜਿਉਂਦਾ ਹੈ ਉਹਨੂੰ ਮੈਂ ਕੀ ਆਖਾਂ ਗਿਆਨ ਇਹ ਕਹਿੰਦਾ ਹੈ ਗੁਰੂ ਇਹ ਕਹਿੰਦਾ ਹੈ ਗੁਰ ਕਹਿਆ ਸਭ ਇੱਕੋ ਇੱਕੋ ਗੁਰ ਕਹਿਆ ਸਭ ਇੱਕੋ ਇੱਕੋ ਅਵਰ ਨ ਕੋਈ ਹੋਏਗਾ ਜੀਉ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਣ ਵਾਲਾ ਮਨ ਨੂੰ ਜਦੋਂ ਕੋਈ ਦੁੱਖ ਹੁੰਦਾ ਮੈਂ ਤੁਹਾਡੇ ਨਾਲ ਹੀ ਸਾਂਝਾ ਕਰ ਲਾਂ ਕੱਲ ਹੀ ਮੇਰੇ ਸਾਹਮਣੇ ਆਇਆ ਤੁਸੀਂ ਵੀ ਦੇਖ ਸਕਦੇ ਹੋ ਦਿਖਾ ਸਕਦੇ ਹੋ ਕਿਸੇ ਆਮ ਆਦਮੀ ਦਾ ਇਹ ਵਿਚਾਰ ਹੋਣਾ ਜਿਹੜਾ ਅਣਜਾਣ ਹੋਵੇ ਤਾਂ ਮੈਨੂੰ ਕੋਈ ਦੁੱਖ ਅਣਜਾਣੇ ਤਾਂ ਬਹੁਤ ਕੁਝ ਹੁੰਦਾ ਗੁਰੂ ਨੇ ਵੀ ਬਾਣੀ ਵਿੱਚ ਕਹਿ ਦਿੱਤਾ ਕਿ ਜਿਹੜਾ ਅਣਜਾਣਤ ਹੈ ਅਣਜਾਣਿਤ ਵਿਖਿਆ ਵਾਲਾ ਚਾਹੀਦਾ ਜਿਹੜਾ ਅਣਜਾਣ ਹੈ ਉਹ ਤਾਂ ਵਿਖਿਆ ਜ਼ਹਿਰ ਵੀ ਪੀ ਸਕਦਾ ਉਹਨੂੰ ਪਤਾ ਹੀ ਨਹੀਂ ਇਹਦੇ ਵਿੱਚ ਜ਼ਹਿਰ ਹੈ ਪਰ ਜੇ ਜਾਣਿਤ ਆਪਣੇ ਆਪ ਬਚੇ ਜੇ ਜਾਣਕਾਰ ਜ਼ਹਿਰ ਪੀਂਦਾ ਤੇ ਉਹਨੂੰ ਫਿਰ ਕਿਵੇਂ ਬਖਸ਼ਿਆ ਕਿਵੇਂ ਬਚ ਸਕਦਾ ਹੈ ਫੈਸਲੇ ਬਣ ਦੇ ਜਾਣਤ ਬਿਠਿਆ ਮਹਿਰਾ ਚ ਜੇ ਜਾਣਤ ਆਪਣਾ ਆਪ ਬਚਾਏ ਜੇ ਕੋਈ ਸਧਾਰਨ ਮਨੁੱਖ ਕਹੇ ਤਾਂ ਮੈਨੂੰ ਇੰਨਾ ਦੁੱਖ ਨਾ ਹੁੰਦਾ ਸੰਸਾਰ ਅੰਦਰ ਬਹੁਤਾਤ ਲੋਕ ਉਹ ਨੇ ਜਿਹੜੇ ਗੁਰਬਾਣੀ ਗੁਰਮਤ ਦੇ ਗਿਆਨ ਨਹੀਂ ਰੱਖਦੇ ਮੱਥਾ ਨਮਸਕਾਰਾਂ ਵੀ ਕਰਦੇ ਨੇ ਮੱਥਾ ਵੀ ਟੇਕਦੇ ਨੇ ਪਰ ਉਹਨਾਂ ਕੋਲ ਗੁਰਬਾਣੀ ਗੁਰਮਤ ਦੀ ਪਛਾਣ ਅਜੇ ਨਹੀਂ ਕੋਈ ਅਰਜ਼ ਨਹੀਂ ਦੇਰ ਲੱਗ ਜਾਂਦੀ ਹੈ ਕਿੱਡੀ ਅਜੀਬ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਤੇ ਅਨੰਦਪੁਰ ਸਾਹਿਬ ਤੋਂ ਜਿੱਤਿਆ ਹੋਇਆ ਸਭ ਨੂੰ ਪਤਾ ਹੈ ਬਲਕਿ ਉਹ ਵੀਰ ਬੜਾ ਵਿਦਵਾਨ ਆਪਣੇ ਆਪ ਨੂੰ ਉਹ ਪ੍ਰਿੰਸੀਪਲ ਕਹਿੰਦੇ ਨੇ ਉੱਥੋਂ ਦੇ ਕਾਲਜ ਦਾ ਅਨੰਦਪੁਰ ਸਾਹਿਬ ਦੇ ਵਿਦਿਆਲੇ ਦਾ ਪ੍ਰਿੰਸੀਪਲ ਹੈ ਸਾਡੇ ਵੀ ਵਿਚਾਰਧਾਰਾ ਬੜੀ ਮਹਾਨ ਸੀ ਦੁੱਖ ਇਸ ਗੱਲ ਦਾ ਹੁੰਦਾ ਜਾਣਦੇ ਹੋਇਆ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ ਕੋਈ ਸਧਾਰਨ ਔਗਣ ਹੁੰਦਾ ਮੈਂ ਹੋ ਸਕਦਾ ਤੁਹਾਡੇ ਤੱਕ ਜ਼ਿਕਰ ਨਾ ਕਰਦਾ ਜ਼ਰਾ ਸੋਚੋ ਜਾਣਕਾਰ ਮਨੁੱਖ ਸਾਡੇ ਵੀ ਜਦੋਂ ਵਿਚਾਰਧਾਰਾ ਇਸ ਦਾ ਮਤਲਬ ਆਇਆ ਸਾਡੀਆਂ ਮੀਟਿੰਗਾਂ ਵਿੱਚ ਆਉਂਦਾ ਰਿਹਾ ਬੜਾ ਖੁੱਲ੍ਹ ਕੇ ਇਸ ਗੱਲ ਦੀ ਸਪੋਰਟ ਕਰਦਾ ਸੀ ਕਿ ਸਾਡਾ ਗੁਰੂ ਇੱਕੋ ਹੈ ਅਤੇ ਜਦੋਂ ਉਹ ਇਸੇ ਖਿਆਲ ਨਾਲ ਜਦੋਂ ਉਹ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲਈ ਖੜਾ ਹੋਇਆ ਅਸੀਂ ਖੁਸ਼ੀ ਮਨਾਈ ਮੈਂ ਵੀ ਦਿੱਤੀ ਵੀ ਉਹ ਜੇ ਸੱਜਣ ਸੇਵਾ ਵਿੱਚ ਆਉਣੇ ਚਾਹੀਦੇ ਨੇ ਖੁਸ਼ੀ ਇਸ ਗੱਲ ਦੀ ਹੋਈ ਜਿੱਤ ਗਿਆ ਮੈਂਬਰ ਬਣ ਗਿਆ ਮੈਨੂੰ ਸਰਨ ਸਾਹਿਬ ਦੀ ਘਰ ਵੀ ਯਾਦ ਹੈ ਇੱਕ ਦਿਨ ਹੱਸਦੇ ਕਹਿਣ ਲੱਗੇ ਸਰ ਸਾਹਿਬ ਕਰੀਏ ਕਿ ਜਿੰਨੀ ਵੱਡੀ ਕੁਰਸੀ ਓਨੀ ਵੱਡੀ ਹੀ ਕਮਜ਼ੋਰੀ
ਮਨੁੱਖ ਦੀਆਂ ਕਮਜ਼ੋਰੀਆਂ ਕੁਰਸੀ ਤੇ ਆ ਜਾਂਦੀਆਂ ਨੇ ਉਹਨਾਂ ਦੇ ਵਾਪਸ ਨੇ ਕਹਿਣ ਲੱਗੇ ਸਾਨੂੰ ਕੀ ਪੁੱਛਦੇ ਹੋ ਸਾਡੀ ਵੀ ਹਾਲਤ ਹੈ ਜਿੰਨੀ ਵੱਡੀ ਕੁਰਸੀ ਉਨੀ ਵੱਡੀ ਕਮਜ਼ੋਰੀ ਸਵਾਲ ਤਾਂ ਇਹ ਵੀ ਕੁਰਸੀ ਤੇ ਬੈਠ ਕੇ ਕੋਈ ਸੱਚ ਨੂੰ ਗ੍ਰਹਿਣ ਕਰੇ ਅਸੀਂ ਤੇ ਆਸ ਰੱਖੀ ਸੀ ਵੀ ਇਹੋ ਜਿਹਾ ਮਨੁੱਖ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਥੱਲੇ ਜਿਹੜੇ ਉਲਾਂਭੇ ਨੇ ਉਹਨਾਂ ਉਲਾਂਭਿਆਂ ਲਈ ਕੋਈ ਆਵਾਜ਼ ਬਣੇਗਾ ਜਿਸ ਦਿਨ ਕੁਰਸੀ ਮਿਲ ਗਈ ਉਸ ਤੋਂ ਬਾਅਦ ਬਦਲਦਾ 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 ਹੀ ਗਿਆ ਅੱਜ ਹੁਣ ਤੁਸੀਂ ਹੈਰਾਨ ਹੋਵੋਗੇ ਕੱਲ੍ਹ ਮੈਂ ਜਦੋਂ ਆਉਂਦੀ ਵੀਡੀਓ ਟੇਪ ਬਕਾਇਦਾ ਸੁਣੀ ਅਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਹੁਣ ਆਪਣੇ ਆਕਾਵਾਂ ਨੂੰ ਜਿਨ੍ਹਾਂ ਦੇ ਪਿੱਛੇ ਸੰਸਕਾਰ ਬਣੇ ਹੋਏ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਕੱਲ੍ਹ ਇੱਕ ਵੀਡੀਓ ਪਾਉਂਦਾ ਹੈ ਉਹਦੇ ਲਫ਼ਜ਼ ਮੈਂ ਤੁਹਾਡੇ ਨਾਲ ਇਹਨੂੰ ਬਿਨ ਸਾਂਝੇ ਕਰਨਾ ਚਾਹੁੰਦਾ ਪਹਿਲਾਂ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਵਿਚਿੱਤਰ ਨਾਟਕ ਨੂੰ ਦਸਮ ਗ੍ਰੰਥ ਨੂੰ ਉਹਦੇ ਨਾਮ ਥੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਪੈਦਾ ਕਰਨ ਦੀ ਕਿਸੇ ਤਰ੍ਹਾਂ ਦੋ ਗੁਰੂ ਹੋ ਜਾਣ ਕਿਸੇ ਤਰ੍ਹਾਂ ਦੋ ਰੱਬ ਹੋ ਜਾਣ ਕਿਸੇ ਜਿਵੇਂ ਹੁਣ ਕਹੀ ਜਾਂਦੇ ਨੇ ਕੁਦਰਤ ਵੀ ਰੱਬ ਹੈ ਬਵੀ ਰੱਬ ਚਲੋ ਖੈਰ ਦੋ ਗੁਰੂ ਪੈਦਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੁਣ ਜਿਹੜੇ ਕੱਲ੍ਹ ਦੇ ਲਫ਼ਜ਼ ਨੇ ਉਹ ਬਕਾਇਦਾ ਬੜੇ ਸੁਚੱਜੇ ਢੰਗ ਨਾਲ ਤੁਹਾਡੇ ਸਾਹਮਣੇ ਪੇਸ਼ ਕੀਤੇ ਹੋਣ ਉਹ ਲਫ਼ਜ਼ ਕਹਿੰਦਾ ਹੈ ਗੁਰੂ ਦਸਮ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਮੇਰੀ ਆਤਮਾ ਗੁਰੂ ਗ੍ਰੰਥ ਵਿੱਚ ਤੇ ਮੇਰਾ ਸਰੀਰ ਗੁਰੂ ਪੰਥ ਵਿੱਚ ਹੁਣ ਪਹਿਲਾਂ ਤਾਂ ਇੱਕ ਪੁੱਛੇ ਵੀ ਥੋੜ੍ਹਾ ਵੀ ਦੱਸੋ ਕਿੱਥੇ ਲਿਖਿਆ ਹੋਇਆ ਹੈ ਸਾਡਾ ਇੱਕ ਨਾਂ ਉਹਨਾਂ ਲੋਕਾਂ ਨੇ ਬਣਾਇਆ ਜਿਨ੍ਹਾਂ ਨੇ ਪੰਥ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸਮਝਿਆ ਹੀ ਨਹੀਂ ਮਨੁੱਖਾਂ ਦੇ ਇਕੱਠ ਨੂੰ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਪੰਥ ਮੰਨਿਆ ਹੀ ਨਹੀਂ ਪੰਥ ਤਾਂ ਹੈ ਰਸਤਾ ਪਰ ਇੱਥੇ ਲਫ਼ਜ਼ ਨਹੀਂ ਵੀ ਇੱਥੇ ਬਸ ਵੀ ਇੱਕ ਗੁਰੂ ਗ੍ਰੰਥ ਹੈ ਇੱਕ ਗੁਰੂ ਪੰਥ ਹੈ ਸਾਡੇ ਦੋਨੋਂ ਗੁਰੂ ਨੇ ਅੱਗੇ ਜਾ ਕੇ ਕੀ ਲਫ਼ਜ਼ ਕਹਿੰਦਾ ਹੈ ਉਹ ਕਹਿੰਦਾ ਹੈ ਸਿੱਖ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਦੀ ਬਾਣੀ ਤੇ ਗੁਰੂ ਪੰਥ ਦੀ ਬਾਣੀ ਇਹ ਲਫ਼ਜ਼ ਲੈ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਦੀ ਬਾਣੀ ਹੈ ਤੇ ਸ਼੍ਰੋਮਣੀ ਕਮੇਟੀ ਵੱਲੋਂ ਸਥਾਪਿਤ ਕੀਤੀ ਹੋਈ ਰਹਿਤ ਮਰਿਆਦਾ ਗੁਰੂ ਪੰਥ ਦੀ ਬਾਣੀ ਹੈ ਦੋਨੋਂ ਬਾਣੀਆਂ ਨੇ ਇੱਕ ਹੈ ਗੁਰੂ ਗ੍ਰੰਥ ਦੀ ਬਾਣੀ ਇੱਕ ਹੈ ਗੁਰੂ ਪੰਥ ਦੀ ਬਾਣੀ ਕਹਿੰਦਾ ਜਿਵੇਂ ਗੁਰੂ ਗ੍ਰੰਥ ਦੀ ਬਾਣੀ ਦੀ ਮਹਾਨਤਾ ਹੈ ਓਨੀ ਮਹੱਤਤਾ ਗੁਰੂ ਪੰਥ ਦੀ ਬਾਣੀ ਦੀ ਹੈ ਇਹਦਾ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰਹਿਤ ਮਰਿਆਦਾ ਦਾ ਉਹ ਜਿਹੜਾ ਛੋੜਿਆ ਗਿਆ ਪੈਂਫਲੇਟ ਹੈ ਉਹ ਬਰਾਬਰ ਰੱਖਿਆ ਗਿਆ ਅੱਗੇ ਲਫ਼ਜ਼ ਵਰਤੇ ਨੇ ਜਿਵੇਂ ਗੁਰੂ ਗ੍ਰੰਥ ਦੀ ਬਾਣੀ ਵਿੱਚ ਕੋਈ ਕੰਨਾ ਲਗਾ ਮਾਤਰ ਨਹੀਂ ਬਦਲੀ ਜਾ ਸਕਦੀ ਆਪਣੀ ਮਰਜ਼ੀ ਨਾਲ ਇਸੇ ਤਰ੍ਹਾਂ ਗੁਰੂ ਪੰਥ ਦੀ ਬਾਣੀ ਵਿੱਚ ਵੀ ਕੋਈ ਲਗਾ ਮਾਤਰ ਅੱਖਰ ਨਹੀਂ ਬਦਲਿਆ ਗਿਆ ਬਰਾਬਰ ਤਾਂ ਦਿੱਤੀ ਜਾ ਰਹੀ ਨਹੀਂ ਬਦਲਿਆ ਜਾ ਸਕਦਾ ਉਹ ਗੁਰੂ ਗ੍ਰੰਥ ਦੀ ਬਾਣੀ ਹੈ ਇਹ ਗੁਰੂ ਪੰਥ ਦੀ ਬਾਣੀ ਹੈ ਇਸ ਤੋਂ ਵੀ ਅੱਗੇ ਚੱਲ ਕੇ ਲੋਹਾਂ ਨੂੰ ਕਿਸ ਪਾਸੇ ਤੋਰਿਆ ਜਾ ਰਿਹਾ ਹੈ ਐਗਜ਼ਾਮਪਲ ਦਿੰਦੇ ਨੇ ਉਹ ਵੀਰ ਕਿ ਹਿੰਦੁਸਤਾਨ ਦਾ ਸੰਵਿਧਾਨ ਕਾਨੂੰਨ ਬਣਿਆ ਬਣ ਕੇ 26 ਜਨਵਰੀ ਨੂੰ ਲਾਗੂ ਹੋਇਆ ਉਹਨਾਂ ਦੇ ਮੁਤਾਬਕ ਜੋ ਉਹਨਾਂ ਦੇ ਲਫ਼ਜ਼ ਨੇ ਮੈਂ ਉਹ ਤੁਹਾਨੂੰ ਦੱਸਾਂਗਾ 26 ਜਨਵਰੀ ਨੂੰ ਲਾਗੂ ਹੋਇਆ ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਦੇਸ਼ ਦਾ ਕਾਨੂੰਨ ਹੈ ਇਸ ਲਈ ਉਹਦੇ ਅੱਗੇ ਸਾਰੇ ਦੇਸ਼ ਨੇ ਸਿਰ ਝੁਕਾਉਣਾ ਸੀ ਉਹਦੇ ਪ੍ਰਤੀ ਦੇਸ਼ ਹਰ ਦੇਸ਼ ਵਾਸੀ ਦਾ ਦੀ ਸ਼ਰਧਾ ਸੀ ਨਤੀਜਾ ਇਹ ਨਿਕਲਿਆ ਕਿ ਉਸ ਨੂੰ ਇੰਨਾ ਸਨਮਾਨ ਮਿਲਿਆ ਕਿ ਹਰ 26 ਜਨਵਰੀ ਉਸ ਸੰਵਿਧਾਨ ਦੀ ਯਾਦ ਵਿੱਚ ਮਨਾਈ ਜਾਂਦੀ ਹੈ 26 ਜਨਵਰੀ ਪੂਰਾ ਦੇਸ਼ ਸੰਵਿਧਾਨ ਅੱਗੇ ਸਿਰ ਝੁਕਾਉਂਦੇ ਆ ਮਨਾਉਂਦਾ ਜੇ ਹਿੰਦੁਸਤਾਨ ਦਾ ਸੰਵਿਧਾਨ ਇੰਨੀ ਮਹਾਨਤਾ ਰੱਖਦਾ ਹੈ ਤੇ ਰਹਿਤ ਮਰਿਆਦਾ ਵੀ ਸਾਡਾ ਸੰਵਿਧਾਨ ਹੈ ਇਸ ਲਈ 12 ਅਕਤੂਬਰ ਕਿਉਂਕਿ ਕੱਲ 12 ਅਕਤੂਬਰ ਸੀ ਨਾ ਉਹਨੇ ਤਾਂ ਕੱਲ੍ਹ
12 अक्टूबर नु अकाल तख्त वालों क्योंकि यह रहत मर्यादा लागू हुई सी लागू की गई सी इसलिए हर सिख नु 12 अक्टूबर नु यह दिन मनाना चाहिए। सोचो कितने ले जाया जा रहे कौम उठे लगभग ने हर 12 अक्टूबर नु सिख नु दिन मनाना चाहिए उसे श्रद्धा नाल। इसका मतलब हम 12 अक्टूबर का दिन रहत मर्यादा जिवें श्री गुरु ग्रंथ साहब का गुरगद्दी दिहाड़ा मनाने क्योंकि वह गुरु ग्रंथ की बाणी है, ये गुरु पंथ की बाणी है। जिवें असीं गुरु ग्रंथ की बाणी का गुरगद्दी दिहाड़ा मनाने इसे तरह सानू गुरु पंथ का भी मनाना पाएगा कि 12 जनवरी में साढ़े गुरु पंथ की आबाणी जी है लागू हुई। हालांकि सबनों पता है कि रहत मर्यादा 5% भी लोगों में प्रचलित नहीं। आप श्रोमणी गुरुद्वारा प्रबंधक कमेटी आप नहीं मनते जो कुछ उनके लिखा हुआ है उनके उत्ते वो आप मुतफिक ने उनके लिखा हुआ है किसी थान पर अस्थियां लैके नहीं जाना किसी लफज भी नहीं बकायदा कि हरिद्वार कीर्तपुर साहब कितने भी ले जाना मना है। तो आप उत्थे गुरुद्वारा बनाया हुआ जिन्ने मरते ने जिन्ने जाते हैं सब दी अस्थियां उत्थे जांदियां उत्थे उस तरह श्रोमणी गुरुद्वारा प्रबंधक कमेटी वालों रजिस्टर रखे हुए ने उत्थे उस तरह तुहाडे नाम दर्ज होंदे ने उत्थे उस तरह हरिद्वार की तरह बाहर बर्तना दे ते उन्हां चीज़ां दियां स्टालां लगियां हुई ने जिथों लै के लोग अंदर जाके बर्तन अपने बजुर्गों की याद में बर्तन ते होर वस्तुआं भेंट करदे ने। मेरा मतलब कहने का भाव है ये सब कुछ श्रोमणी गुरुद्वारा प्रबंध जिन्हों असी गुरु पंथ आख के उनकी मर्यादा श्री गुरु ग्रंथ साहब के बराबर रख रहे होर कोई तुसी निरी अगे चलती सी रहत मर्यादा की गल सू कोई दुख नहीं हर आदमी अपने विचार रखता है पर जो उस श्री गुरु ग्रंथ साहब के बराबर रख दिता गया सुन सकते हो ते आख्या ये गुरु ग्रंथ की बाणी है तो गुरु पंथ की बाणी है जिमें हिंदुस्तान सारा श्रद्धा नाल 26 जनवरी मना है उनका संविधान है साडा संविधान रहत मर्यादा है इसलिए जरूरी है कि हर 12 अक्टूबर में तुम ये दिन मनाओ। जैसे कि जो हर साल मनाएगा गुरपुरब भी मन जाएगा जो हर साल गुरपुरब की तरह यह मनाने का दिन मस्जिद निश्चित हो जाएगा कि यह रहत मर्यादा का दिन है तो इन मनाना शुरू करना है तो यह गुरु पंथ की बाणी है। फिर सोचियो भला वो लोग श्री गुरु ग्रंथ साहब अगे मत्था टेकन के अधिकारी हैं गुमराह करना सिखी पराया पाना उस मसनत से बैठ के कि इन्होंने लोगों ने कभी यह नहीं पढ़िया कि मेरा गुरु आख रहा एका बाणी एक गुर गुरु तो आखदा हो गुरु एको है बाणी एको है तू आख रहा है एक गुरु पंथ की बाणी एक गुरु ग्रंथ की बाणी है प्राप्त और बकायदा बड़े चार नाल बड़े गौरव नाल वो वीडियो पाई गई है सारी दुनिया में पहुंची है। मैं उसकी कापी करके रखनी मेरे लिए मजबूरी कि यह कुछ हो रहा है साड़ी कौम नूं भरम भुलेखे पा के गुरु नालों तोड़न लई हालांकि गुरु अपनी रचना तो इको फैसला दिंदा है एको है भाई एको है कोई बराबर ते ना होया है ते ना होएगा फैसला सिखी दा है फैसला गुरु दा अपना है पर साढ़े कोई
इन्ना विश्वास ते इन्नी सिद्धक दिली होवे कि ते कोई कुर्सी साड़ी कमजोरी ना बन जाए। वीर मैं हैरान प्रिंसिपल सुरिंदर सिंह कहते बैठा बैठा आनंदपुर साहब के स्थान से उतों जितते श्रोमणी कमेटी का मैंबर है ते लोगों गुमराह करने लिए बहुत सारे लफ्ज़ उन्होंने हो सकते मैं सारे याद भी ना हो जिस तरह उन्हें आप लोगों अपनी शब्दावली में श्री गुरु ग्रंथ साहब के बराबर उन्होंने रख के गुमराह किया। गुरु अपनी रचना को फैसला देंगे कहते तू एको साहिब ना हो संगत दे सांझ विच मैं अपने वालों एक मैसेज पहुँचाना चाहना सरदार प्रिंसीपल सुरिंदर सिंह जी नूं कि भले हो जे इन्ना ही बदल गए हो तो फिर श्री गुरु ग्रंथ साहिब की थावें जिहड़ा एक नाल जोड़ लै रहत मर्यादा की कापी सामने रख के मत्था टेकिया करो। असीं भुल गए श्री गुरु ग्रंथ साहिब नूं, असीं गुरु की बाणी दी महानता, बाणी गुरु, गुरु है बाणी, विच बाणी अमृत सारे, गुर बाणी कहे सेवक जन माने, प्रतख गुरु निस्तारे नालों टुट गए। गुरु ने इसे लिए लेना कि कहंदे ने विसर नहीं प्रभ दीन दयाला, तेरी शरण पूर्ण कृपाला, अगे लफ्ज ने जय चित आवे सो थान सुहावा, अगली लाइन पढ़ो जित वेला विसरे तां लागे हवा। हवा का मतलब की है? चिंता फिक्र, दुख ही दुख। अज असी कहने सिखी दुखांत विच फस गई, फसी इसे लई क्योंकि ज्ञान गुरु नालों टुट गए, श्री गुरु ग्रंथ साहिब नालों टुट गए। उन्होंने एको गुरु ते एको बाणी का कंसैप्ट जिहड़ा सतगुरु ने श्री गुरु ग्रंथ साहिब विचों बख्शिया सी उनके नाल जीवन का संबंध ना रहा, ते जदों ये संबंध टुटदा है तो उदों दुख आउंदे ही ने। इन्हां शब्दां नाल खिवांदा जा चुका, फतेह बुलाओ, वाहिगुरु जी का खालसा वाहिगुरु जी।